स्वागत इमारत साजी वेख रहे सारे दर्शकों का बहुत बहुत स्वागत करते हाँ मैं हाँ कमलप्रीत कौर जी मैं हाँ गगनदीप सोंधी और दर्शकों तुम जानते हो कि यह जो खास प्रोग्राम है ये इमारतों वास्ते तैयार किया जाता भवन वास्ते तैयार किया जाता किमें साज सजावट करनी है वो वास्ते तैयार किया जाता कहते हैं कि अपना मकान हो मकान च दुकान हो विकल हाल की तो फिर हट्टी चलती फिर हट्टी चलती गल की है कि जो ना कहते होंगे भी सजावट हो मकान सजा हुआ हो सोहना बनया होकयाई हो फिर जो है सोने तो सुहागे वाली गलबात हो जाती वैसे जिंदगी दे विच घर तां इक वारी जिहड़ा हैगा बनाया जांदा इस करके तुसीं नोट कर लो कि अज असीं तुहाडे वास्ते किहड़ा विशा लैके आए आ बिल्कुल अज तां साडा जिहड़ा विशा होएगा मकान बनाउण समय बजट दा सही तालमेल और साडे फोन नंबर ने 0161-281-4 गगन जदों ना असीं मकान दी गल करदे आं घर दी गल करदे आं ना ते कहिंदे ने कि सुपनियां दे नाल बणिया होया महल हुंदा आ ओह ना ते और बहुत सारे चावां दे नाल बहुत सारियां जिहड़ियां हैगियां असीं प्लान योजनाबंदी करदे आ कि साडा घर इस तरह दा होणा चाहीदा आ कई बार असी बजट जिहड़ा हैगा वह भी लैके चलते हैं तो अज जिहड़ी असी गल करनी आ बजट की गल करनी है कि किस तरह साडा जिहड़ा हैगा बजट के विच ही रह के असी सुपनियां दा जिहड़ा हैगा मकान है घर है वह बना सकीए सो इस बाबत पूरी जानकारी देने के लिए अज साडे विचकार जिहड़े खास मेहमान पहुंचे ने इंजीनियर रजिंदर ऋषि होरां जी का बहुत बहुत स्वागत करते हैं जी और जिवें कि अज असी गल करनी हैगी बजट की है ना तो कई बार हुंदा है जदों असी मकान बनाउंदे आ असी कहिंदे आ सानूं लखां करोड़ां पैसे सानूं चाहीदे हैगे ही मकान वो जिहड़ा हैगा सोहना बन सकदा जो अज दे समें दी असी गल करदे आ मॉडर्न मकानां दी असी गल करदे हैगे आ तो जदों असी मकान बनाउंदे हैगे आ किहड़ियां खास गल्लां दा सानूं ध्यान रखना चाहीदा है सब तो पहला बेसिक्स जिहड़ियां साडियां गल्लां दिमाग च होणियां चाहीदियां ने असी जानकारी लेना चाहते हैं तुहाडे पासों बहुत बहुत अच्छा जो तुसीं विशा चुनिया है जी जदों भी असीं अपना मकान बनाउणा शुरू करदे आं जी जिस तरह तुसीं आप ही कहा कि मकान जदों आदमी बनाउंदा तो एक सुपनियां दा महल हुंदा उहदा बिल्कुल और हर आदमी की इच्छा हुंदी है कि जिहड़ा मेरा मकान है बहुत अच्छा बने बिल्कुल और बार बार मकान बनदे भी नहीं जी बिल्कुल और सारी उम्र की कमाई हाँ जी उहदी उस ते लगदी है जी और जदों मकान असीं बनाउणा जिदा अज दा जिहड़ा विशा है जिस तरह असीं कह रहे हैं कि बजट दे विच किस तरह रह सकदा बिल्कुल जी उहदे वास्ते सब तो जरूरी जिहड़ा काम है वह है कि सब तो पहला असीं जिहड़ी जिहड़ा मकान बनाउणा है उसकी प्लानिंग करिए उसका नक्शा तो असीं बना ही लिया बिल्कुल किसी अच्छे आर्कीटेक्ट तो जां इंजीनियर तो अच्छा उसका नक्शा बना के जे तुसीं मकान का तुहाडे कोल किन्ना बजट है उहदे हिसाब नाल पहला ही बैठ के असीं इह डिसाइड करना कि असी घर दे विच केड़ी केड़ी चीज जिहड़ी आ लगाउणी आ फर्श किदां दे चाहीदे सानूं ठीक है ओहदियां दरवाजे खिड़कियां किदां दे चाहीदे ने सारा कुछ जिहड़ा है असी पहलों प्लानिंग करांगे फिर ओहदी असी कॉस्ट कढ़ीए कि किन्ना खर्चा साडा इहदे ते आएगा जी और उस खर्चे दे मुताबिक फिर सानूं जिहड़ा अपना मकान जिहड़ा ओहदी उसारी जिहड़ी शुरू करनी चाहीदी है ठीक है और आम तौर ते असी देखिआ तुसी देखो जिन्ने भी लोकां नूं तुसी जिहड़े मकान बनाउणे शुरू करदे ने जदों मकान बनाउणगे ते उहनां नूं तुसी मिलोगे ते ओह बड़े हाफे होए कहणगे कहिंदे यार मकान शुरू ते कर लिआ पर बस होगी बस होगी हां पैसे मुक गए यार कई कहणगे कि हाले तां साडे दरवाजे भी पूरे नहीं सी लगे जी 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 उसदा कारण की है कि बजट साडा जिहड़ा क्यों आम तौर ते बहुत सारे केसां दे विच इह हुंदा कि साडा जिहड़ा बजट आ ओह वध जांदा जदों मकान बनाउणे आ ते बाद दे विच सानूं तंगी भी आउंदी है परेशानी भी हुंदी है बिल्कुल उसदे कई कारण ने एक तो यह है कि जो तुम मकान बना रहे होंगे हो जो तुम जो तुम सोचा हों जो मकान बन रहा हों तो कोई रिश्तेदार कोई यार दोस्त आता हर गल के उ जो तुम कहो कि यार मैं मकान के अपनी लकड़ जी ये बड़ी लाने लगा कहेगा यार मकान रोज रोज बनते ने आ लगा कोई गल नहीं की फर्क पेगा जो 10,000 रुपए वध लग जाएगा जो दूसरी आइटम के उ आएगा फिर कोई सलाहकार आ जाएगा कि नहीं यार तू ये बड़ी आइटम जी इस तरह की लगा कोई फर्क नहीं पेगा वह कोई ना कोई करद करद जो तक मकान फिनिशिंग स्टेज से आता तो वो जो पैसे है वो पहले ही खत्म हो जाते हैं साडे सलाहकारां ने बजट बिगाड़ दिता हुंदा वो इस तरह हुंदा कि जदों बंदा मकान बना रहा हुंदा ओहदियां नैचुरली ओहदियां इच्छावां भी हुंदियां ने कि मैं अच्छी तो अच्छी चीज करा पर दर्शको क्योंकि मकान नूं कंप्लीट करन वास्ते पैसा एक अहम रोल रखदा और जिन्ने साडे साधन ने अपने साधना तो बहुत ज्यादा बाहर जाके औखे होके भी मकान बनाना जिहड़ा उहनूं थोड़ा जिहा परहेज करना चाहिए जी इसे करके जदों मकान बनाना सब तो पहले अच्छी प्लानिंग करो प्लानिंग करके और उसकी जिहड़ी हर आइटम जिहड़ी है कोशिश करो कि उहदा अंदाजा जिहड़ा खर्चा है अंदाजन वह पहले देखो कि असीं कि चीज़ जिहड़ी है लगाउणी है जी और जे तुसीं उसके मुताबिक चलोगे
ਤਾਂ ਜੇ ਤੁਹਾਡੇ ਕੋਲ ਕੋਈ ਸਲਾਹ ਲੈ ਕੇ ਆਉਂਦਾ ਵੀ ਆ, ਉੱਥੇ ਸਲਾਹ ਸੁਣੋ, ਮੈਂ ਨਹੀਂ ਕਹਿੰਦਾ ਕਿ ਉਸਦੀ ਗੱਲ ਨਾ ਸੁਣੋ ਜੀ, ਪਰ ਕੋਸ਼ਿਸ਼ ਕਰੋ ਕਿ ਉਹਨੂੰ ਤੁਸੀਂ ਉਹਦੀ ਸਲਾਹ ਸੁਣ ਕੇ ਬਾਕੀ ਫੈਸਲਾ ਆਪਣੇ 'ਤੇ ਹੀ ਰੱਖੋ, ਕਿਉਂਕਿ ਪੈਸੇ ਤਾਂ ਤੁਹਾਡੇ ਲੱਗਣੇ ਆ। ਔਰ ਮਕਾਨ ਜਿਹੜਾ ਹੈ ਅੱਛਾ ਬਣਨਾ ਚਾਹੀਦਾ, ਤੁਹਾਡੀ ਮਨਪਸੰਦ ਦਾ ਹੋਣਾ ਚਾਹੀਦਾ, ਪਰ ਤੁਹਾਡੇ ਬਜਟ 'ਚ ਰਹਿਣਾ ਚਾਹੀਦਾ। ਇਹ ਤਿੰਨੋਂ ਚੀਜ਼ਾਂ ਜਿਹੜੀਆਂ ਤੁਸੀਂ ਨਾਲ ਧਿਆਨ ਰੱਖਣੀਆਂ। ਉਹ ਕਈ ਵਾਰੀ ਇੱਦਾਂ ਹੁੰਦੀ ਆ ਵੀ ਥੱਲਿਓਂ ਜਿਹੜੀ ਹੈਗੀ ਕੰਧ ਸ਼ੁਰੂ ਕੀਤੀ ਆ, ਉੱਪਰ ਜਾ ਕੇ ਬਾਹਰ ਨੂੰ ਹੋ ਜਾਂਦੀ ਆ। ਹਾਂਜੀ, ਉਹ ਜਦੋਂ ਬਾਹਰ ਨੂੰ ਹੋ ਜਾਂਦੀ ਆ, ਗਾਡਰ ਪਾਉਣ ਲੱਗਦੇ ਆ, ਫਿਰ ਗਾਡਰ ਪੈਂਦੇ ਨਹੀਂ। ਹਾਂਜੀ, ਮਿਸਤਰੀ ਕਹਿਣ ਲੱਗ ਪੈਂਦਾ ਵੀ ਲੱਡੂ ਲਿਆਓ, ਕਹਿੰਦੇ ਕੀ ਗੱਲ ਹੋਏ, ਉੱਪਰੋਂ ਤੁਹਾਡਾ ਥਾਂ ਵੱਧ ਗਿਆ। ਹਾਂਜੀ, ਸੋ ਜਦੋਂ ਨਾ ਅਸੀਂ ਮਟੀਰੀਅਲ ਦੀ ਚੋਣ ਕਰਦੇ ਹਾਂ ਅਤੇ ਉਸ ਤੋਂ ਬਾਅਦ ਵਿੱਚ ਜਦੋਂ ਅਸੀਂ ਕਾਰੀਗਰ ਲਗਾ ਲੈਂਦੇ ਹਾਂ, ਠੀਕ ਹੈ ਨਾ, ਕਿੱਦਾਂ ਦੀ ਵਿਉਂਤਬੰਦੀ ਹੋਣੀ ਚਾਹੀਦੀ ਫਿਰ? ਵਿਉਂਤਬੰਦੀ ਸ਼ੁਰੂ ਤੋਂ ਫਾਊਂਡੇਸ਼ਨ ਤੋਂ ਸਟਾਰਟ ਕਰਨੀ ਹੈ। ਜੀ ਹਾਂ ਜੀ, ਦੇਖੋ ਆਮ ਤੌਰ 'ਤੇ ਕੀ ਦੇਖਿਆ ਅਸੀਂ ਕਿ ਮੈਂ ਤਾਂ ਕਹਿੰਦਾ ਕਿ ਕਈ ਵਾਰੀ ਲੋਕ ਕੀ ਕਰਦੇ ਨੇ ਕਿ ਕਿਸੇ ਅੱਛੇ ਇੰਜੀਨੀਅਰ ਦਾ ਆਰਕੀਟੈਕਟ ਕੋਲ ਉਹਦੀ ਪਲਾਨਿੰਗ ਨਹੀਂ ਕਰਾਉਂਦੇ, ਉਹ ਕੋਈ ਮਿਸਤਰੀ ਕਹਦੇ ਕਿ ਛੱਡੋ ਜੀ, ਕਿ ਉਹਨੂੰ 10-20 ਹਜ਼ਾਰ ਰੁਪਏ ਤੁਹਾਡਾ ਐਵੇਂ ਲੱਗ ਜਾਣਾ, ਫਾਇਦਾ ਕੀ, ਅਸੀਂ ਇੰਨੇ ਸਾਲ ਹੋ ਗਏ ਸਾਨੂੰ ਮਕਾਨ ਬਣਾਉਂਦੇ ਹਾਂ, ਉਸਨੂੰ ਉਹ ਬਚਾਉਣ ਦੀ ਕੋਸ਼ਿਸ਼ ਕਰਦੇ ਨੇ। ਬਿਲਕੁਲ, ਦਰਸ਼ਕੋ ਸਾਰੇ ਹਾਊਸ ਦੀ ਪਲਾਨਿੰਗ ਕਿਸੇ ਅੱਛੇ ਆਰਕੀਟੈਕਟ ਇੰਜੀਨੀਅਰ ਨਾਲ ਬੈਠ ਕੇ ਮਿਲ ਕੇ ਬਣਾਓ, ਔਰ ਆਖਿਰ ਦੇ ਵਿੱਚ ਤੁਸੀਂ ਇਹ ਦੇਖੋਗੇ ਕਿ ਤੁਹਾਨੂੰ ਓਵਰਆਲ ਜੇ ਤੁਸੀਂ ਉਸਦਾ ਸਾਰੇ ਸਲਾਹ ਨਾਲ ਚੱਲੋਗੇ ਤਾਂ ਤੁਹਾਨੂੰ ਬਹੁਤ ਸਾਰੇ ਪੈਸੇ ਦੀ ਬੱਚਤ ਹੋਏਗੀ। ਜੀ, ਜਿਸ ਤਰ੍ਹਾਂ ਆਮ ਤੌਰ 'ਤੇ ਮੈਂ ਦੇਖਿਆ ਇੱਕ ਨੇਹਾ ਦੀ ਗੱਲ ਹੈ, ਹੁਣ ਨੇਹਾ ਦੋ ਤਰੀਕੇ ਨਾਲ ਤੁਸੀਂ ਸ਼ੁਰੂ ਕਰ ਸਕਦੇ। ਇੱਕ ਤਾਂ ਹੈ ਕਿ ਵੇਖੋ ਵੇਖੀ ਕਿ ਫਲਾਣੇ ਗੁਆਂਢੀ ਨੇ 5 ਫੁੱਟ ਥੱਲੇ ਗਏ ਸੀ, 5 ਫੁੱਟ ਤਾਂ ਜਾਣਾ ਹੀ ਜਾਣਾ ਜਾਣਾ ਜਾਣਾ, ਔਰ ਜੇ ਕਈ ਵਾਰੀ ਕਹਿਣਗੇ ਮਿਸਤਰੀ ਕਹਿ ਦੇਣਗੇ ਨਹੀਂ 5 ਦੀ ਬਜਾਏ ਆਪਾਂ 6 ਫੁੱਟ ਥੱਲੇ ਜਾਈਏ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਜਦੋਂ ਤੁਸੀਂ ਮਕਾਨ ਦੀ ਨੀਂਹ ਬਣਾਉਂਦੇ ਹੋ ਤਾਂ ਉਸ ਨੂੰ ਤੁਸੀਂ ਜ਼ਿਆਦਾ ਡੂੰਘਾਈ 'ਚ ਜਾਣਾ ਜਾਂ ਜ਼ਿਆਦਾ ਚੌੜੇ ਕਰਨ ਨਾਲ ਮਕਾਨ ਦੀ ਕੋਈ ਮਜ਼ਬੂਤੀ ਨਹੀਂ ਬਣਦੀ। ਜੀ, ਦਰਸ਼ਕ ਦਾ ਸਵਾਲ ਵੀ ਲੈ ਲਈਏ ਜੀ ਨਾਲ ਨਾਲ। ਹੈਲੋ, ਹੈਲੋ, ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਸਾਰੀ ਟੀਮ ਨੂੰ, ਸਤਿ ਸ੍ਰੀ ਅਕਾਲ ਜੀ। ਤੁਸੀਂ ਬਹੁਤ ਵਧੀਆ ਵਿਸ਼ੇ ਲੈਂਦੇ ਆ, ਮਕਾਨ ਹੀ ਇੱਕ ਸੁਖਨਾ ਹੁੰਦਾ ਬੰਦੇ ਦਾ, ਕਈ ਆ ਤਾਂ 2-3 ਮਕਾਨ ਬਣਾ ਕੇ ਬਾਅਦ ਚ ਅਕਲ ਆਉਂਦੀ ਹੈਗੀ ਆ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ, ਅਸੀਂ ਨਾ ਜਦੋਂ ਮਕਾਨ ਬਣਾਉਣੇ ਆ, ਹਾਂਜੀ, ਮਕਾਨ ਦੇ 3-4 ਤਰ੍ਹਾਂ ਦੇ ਮਕਾਨ ਬਣਦੇ ਆ, ਵਧੀਆ ਘਟੀਆ, ਵਧੀਆ ਤੋਂ ਵਧੀਆ, ਵਧੀਆ ਤੋਂ ਵਧੀਆ। ਪਰ ਤੁਸੀਂ ਕਵਰਡ ਏਰੀਆ ਦੇ ਹਿਸਾਬ ਨਾਲ ਸਾਨੂੰ ਦੱਸੋ ਵੀ ਜਿਵੇਂ 3-4 ਤਰ੍ਹਾਂ ਦੇ ਮਕਾਨ ਬਣਦੇ ਆ ਵੀ ਉਹਨਾਂ ਦਾ ਕੀ ਬਜਟ ਕਵਰਡ ਏਰੀਆ ਦੇ ਹਿਸਾਬ ਨਾਲ ਬਣਦਾ ਹੈਗਾ, ਉਹਦੇ ਵਿੱਚ ਕੀ ਹੁੰਦਾ ਕਿ ਅਸੀਂ ਮਟੀਰੀਅਲ ਜਿਹੜੇ ਨੇ ਬਹੁਤ ਮਹਿੰਗੇ ਇਸਤੇਮਾਲ ਨਹੀਂ ਕਰਦੇ, ਉਹਦਾ ਲਗਭਗ ਜਿਹੜਾ ਖਰਚਾ ਹੈ ਉਹ 700 ਤੋਂ ਲੈ ਕੇ 800 ਰੁਪਏ ਸਕੁਅਰ ਫੁੱਟ ਤੱਕ ਆਉਂਦਾ। ਜਿੰਨਾ ਤੁਸੀਂ ਛੱਤ ਜਿਹੜੀ ਹੈਗੀ ਹੈ ਉਹਦਾ 700 ਤੋਂ 800 ਰੁਪਏ ਸਕੁਅਰ ਫੁੱਟ ਆਉਂਦਾ, ਜਿਹੜਾ ਦਰਸ਼ਕ ਨੇ ਸਵਾਲ ਪੁੱਛਿਆ। ਔਰ ਜਦੋਂ ਤੁਸੀਂ ਥੋੜਾ ਜਿਹਾ ਉੱਪਰ ਦੀ ਕੈਟੇਗਰੀ ਚਲੇ ਜਾਂਦੇ ਹੋ, ਥੋੜੀਆਂ ਜਿਹੀਆਂ ਹੋਰ ਮਹਿੰਗੀਆਂ ਚੀਜ਼ਾਂ ਅੱਛੀਆਂ ਚੀਜ਼ਾਂ ਲਗਾਉਣੀਆਂ ਸ਼ੁਰੂ ਕਰ ਦਿੰਦੇ ਹੋ, ਉਹਦਾ ਜਿਹੜਾ ਖਰਚਾ ਹੈ ਉਹ 1000 ਤੋਂ ਲੈ ਕੇ 1100 ਰੁਪਏ ਤੱਕ ਚਲਾ ਜਾਂਦਾ। ਤੇ ਜਿਹੜੀ ਸਭ ਤੋਂ ਜਦੋਂ ਅਸੀਂ ਕਹਿੰਦੇ ਏ ਕਲਾਸ ਕੰਸਟਰਕਸ਼ਨ, ਏ ਕਲਾਸ ਕੰਸਟਰਕਸ਼ਨ ਮਤਲਬ ਵੀ ਵਧੀਆ ਤੋਂ ਵਧੀਆ, ਜਿੱਦਾਂ ਇਹਨਾਂ ਸ਼ਬਦ ਯੂਜ਼ ਕੀਤਾ, ਉਹਦੀ ਫਿਰ ਜਿਹੜਾ ਵਧੀਆ ਹੈਗਾ ਉਹਦੀ 1300 ਦੇ ਕਰੀਬ ਕੋਸਟ ਆਉਂਦੀ ਹੈ। ਜਿਹੜਾ ਵਧੀਆ ਤੋਂ ਵਧੀਆ ਹੈ ਉਹਦੀ ਕੋਈ ਲਿਮਿਟ ਨਹੀਂ, ਉਹਦਾ ਤਾਂ ਕੋਈ ਉਹ ਨਹੀਂ ਹੈ ਕਿ ਤੁਸੀਂ ਭਾਵੇਂ 2000 ਤੱਕ ਚਲੇ ਜਾਓ। ਪਰ ਆਮ ਇੱਕ ਜਿਹੜਾ ਜੇ ਅਸੀਂ ਗੱਲ ਕਰੀਏ ਤੇ ਸਾਨੂੰ ਜਿਹੜਾ ਇੱਕ ਮੀਡੀਅਮ ਜਿਹੜਾ ਅਸੀਂ ਹਾਊਸ, ਅੱਛਾ ਹਾਊਸ, ਟਿਕਾਊ ਹਾਊਸ ਬਣਾਉਂਦੇ ਹਾਂ, ਉਹ ਤੁਸੀਂ ਇਹ ਮੰਨ ਕੇ ਚੱਲ ਸਕਦੇ ਹੋ ਕਿ ਸਾਡਾ 1000 ਰੁਪਏ ਸਕੁਅਰ ਫੁੱਟ ਦੇ ਵਿੱਚ, 1100 ਰੁਪਏ ਸਕੁਅਰ ਫੁੱਟ ਦੇ ਵਿੱਚ ਇੱਕ ਅੱਛਾ ਹਾਊਸ ਜਿਹੜਾ ਉਹ ਬਣ ਸਕਦਾ ਬਣ ਸਕਦਾ। ਮੈਂ ਜਿਸ ਤਰ੍ਹਾਂ ਗੱਲ ਕਰ ਰਿਹਾ ਸੀ ਕਿ ਇਹ ਕਿਵੇਂ ਇਹਦਾ ਤੁਸੀਂ ਧਿਆਨ ਰੱਖ ਸਕਦੇ ਹੋ, ਜਦੋਂ ਨੀਹਾਂ ਸਟਾਰਟ ਕੀਤੀਆਂ ਤੇ ਨੀਹਾਂ ਜਿਹੜੀਆਂ ਨੇ ਜੇ ਤੁਸੀਂ ਇੰਜੀਨੀਅਰ ਕੋਲ ਕਿਸੇ ਕੋਲ ਪਲਾਨਿੰਗ ਕਰਾਓਗੇ ਤੇ ਹੋ ਸਕਦਾ ਕਿ ਤੁਹਾਨੂੰ 2-2.5 ਫੁੱਟ ਥੱਲੇ ਜਾ ਕੇ ਹੀ ਅੱਛੀ ਸੋਇਲ ਮਿਲ ਜੇ, ਔਰ ਉਹਦੇ ਤੋਂ ਹੀ ਤੁਹਾਡੀ ਨੀਹ ਜਿਹੜੀ ਆ ਉਹ ਮਜ਼ਬੂਤ ਨੀਹ ਤੁਹਾਨੂੰ ਚੁੱਕੀ ਜਾਵੇ, ਤੁਹਾਨੂੰ ਬਹੁਤ ਜ਼ਿਆਦਾ ਡੂੰਘੇ ਜਾਣ ਦੀ ਲੋੜ ਨਹੀਂ ਪਵੇ। ਤੇ ਜੇ ਤੁਸੀਂ ਜਿੱਥੇ ਤੁਹਾਡਾ ਓਵਰਆਲ 10-12% ਤੁਹਾਡਾ ਫਾਊਂਡੇਸ਼ਨ ਤੇ ਖਰਚਾ ਹੋ ਗਿਆ, ਨੀਹ ਤੇ ਖਰਚਾ ਹੋ ਗਿਆ, ਉਹ ਤੁਹਾਡਾ ਬਚ ਗਿਆ, ਤਾਂ ਦੇਖੋ ਉਹਦੇ ਵਿੱਚ ਹੀ ਤੁਹਾਨੂੰ ਕਿੰਨੀ ਸੇਵਿੰਗ ਹੋ ਜਾਂਦੀ ਹੈ। ਇਸੇ ਤਰੀਕੇ ਨਾਲ ਜਦੋਂ ਤੁਸੀਂ ਉੱਪਰ ਆਉਂਦੇ ਹੋ, ਖਾਸ ਤੌਰ ਤੇ ਜਦੋਂ ਛੱਤ ਪੈਂਦੀ ਆ RCC ਦੀ ਛੱਤ, ਜਦੋਂ ਸਰੀਆ ਪਾਉਂਦੇ ਹੋ, ਆਮ ਤੌਰ ਤੇ ਮੈਂ ਹਮੇਸ਼ਾ ਪਹਿਲਾਂ ਵੀ ਦਰਸ਼ਕਾਂ ਨਾਲ ਡਿਸਕਸ ਕਰਦਾ ਰਿਹਾ ਕਿ ਸਰੀਆ ਜਿਹੜਾ ਹੈ ਜਦੋਂ ਤੁਸੀਂ ਆਮ ਮਿਸਤਰੀਆਂ ਦੇ ਹਿਸਾਬ ਨਾਲ ਪਾਉਂਦੇ ਹੋ ਤੇ ਉਹ ਸਿੱਧਾ ਕਹਿ ਦੇਣਗੇ ਜੀ ਕਿ 12 mm ਸਟੀਲ ਜਿਹੜਾ 4 ਸੂਤ ਦਾ ਸਰੀਆ ਇੱਧਰ ਨੂੰ ਪਾ ਦਿਓ, 4 ਦਾ ਉੱਧਰ ਨੂੰ ਪਾ ਦਿਓ, ਦੋਨੋਂ ਕਰਕੇ ਤੇ ਛੱਤ ਪਾ ਦਿਓ। ਉਹਦੇ ਵਿੱਚ ਕੀ ਹੈ ਕਿ ਇੱਕ ਤਾਂ ਸਰੀਆ ਜ਼ਿਆਦਾ ਲੱਗਦਾ ਜੀ, ਔਰ ਦੂਸਰਾ ਜਿਹੜੇ ਜਿੰਨਾ ਵਧੀਆ ਜੇ ਤੁਹਾਨੂੰ ਇੰਜੀਨੀਅਰ ਪਲਾਨ ਕਰੇਗਾ, ਸਰੀਆ ਵੀ ਤੁਹਾਡਾ ਬਚ ਜਾਏਗਾ ਔਰ ਤੁਹਾਡੀ ਛੱਤ ਜਿਹੜੀ ਆ ਉਹਦੀ ਮਜ਼ਬੂਤੀ ਵੀ ਬਚ ਜਾਏਗੀ। ਬਿਲਕੁਲ, ਇਸ ਤਰ੍ਹਾਂ ਹਰ ਚੀਜ਼, ਜਿਸ ਤਰ੍ਹਾਂ ਹੁਣ ਲੱਕੜ ਤੇ ਆ ਜਾਓ, ਲੱਕੜ ਦੇ ਤੁਸੀਂ ਦਰਵਾਜ਼ੇ ਖਿੜਕੀਆਂ ਲਗਾ ਰਹੇ ਹੋ, ਹੁਣ ਉਹਦੇ ਵਿੱਚ ਦੇਖੋ ਜੇ ਤਾਂ ਤੁਸੀਂ ਘਰ ਨੂੰ ਦਰਵਾਜ਼ੇ ਖਿੜਕੀਆਂ ਨੂੰ ਪੇਂਟ ਕਰਾਉਣਾ ਤੇ ਪੇਂਟ ਕਰਵਾਉਣਾ ਤੇ ਉਹਦੇ ਨੀਚੇ ਜਿਹੜੀ ਲੱਕੜ ਹੈ ਉਹ ਥੋੜੀ ਘੱਟ ਪੈਸਿਆਂ ਵਾਲੀ ਵੀ ਇਸਤੇਮਾਲ ਹੋ ਸਕਦੀ ਹੈ, ਪਰ ਟਿਕਾਊ
ਮੈਂ ਘੱਟ ਪੈਸੇ ਬਚਾਉਣ ਦਾ ਮਤਲਬ ਇਹ ਬਿਲਕੁਲ ਨਹੀਂ ਕਰ ਰਿਹਾ ਕਿ ਤੁਸੀਂ ਮਾੜੀ ਚੀਜ਼ ਲਾ ਲਓ ਜਿਹੜੀ 2 ਸਾਲ 4 ਸਾਲ ਨਾ ਚੱਲੇ। ਸਾਡੇ ਕੋਲ ਬਹੁਤ ਸਾਰੀਆਂ ਐਸੀਆਂ ਲੱਕੜ ਦੇ ਵਿੱਚ ਕੁਆਲਿਟੀਜ਼ ਆਉਂਦੀਆਂ ਨੇ ਜਿਹੜੀਆਂ ਕਿ ਕਈ ਸਾਲ ਚੱਲਦੀਆਂ ਨੇ, 100-100 ਸਾਲ ਤੱਕ ਜਿਹਨਾਂ ਨੂੰ ਕੁਛ ਨਹੀਂ ਹੁੰਦਾ। ਪਰ ਇਹ ਤੁਸੀਂ ਸਾਰਾ ਤੁਸੀਂ ਪਹਿਲਾਂ ਧਿਆਨ ਰੱਖਣਾ। ਹੁਣ ਜੇ ਤੁਸੀਂ ਮੰਨ ਲਓ ਦਰਵਾਜ਼ੇ ਖਿੜਕੀਆਂ ਪੇਂਟ ਹੀ ਕਰਾਉਣੇ ਨੇ, ਜਿਸ ਤਰ੍ਹਾਂ ਇਹ ਦੇਖੋ ਸਾਹਮਣੇ ਕਬੋਰਡਸ ਬਣੇ ਨੇ, ਸਾਰੇ ਇੰਟੀਰੀਅਰ ਡੈਕੋਰੇਸ਼ਨ ਹੋਈ ਹੈ, ਹੁਣ ਜੇ ਤੁਸੀਂ ਪੇਂਟ ਕਰਾਉਣੇ ਨੇ ਤਾਂ ਫਿਰ ਮਜ਼ਬੂਤ ਲੱਕੜ ਤੇ ਸਸਤੀ ਲੱਕੜ ਜਿਹੜਾ ਉਹਦਾ ਇਸਤੇਮਾਲ ਕੀਤਾ ਜਾ ਸਕਦਾ। ਇਸੇ ਤਰੀਕੇ ਨਾਲ ਫਰਸ਼ਾਂ ਤੇ ਆ ਜਾਓ। ਫਰਸ਼ ਜਦੋਂ ਤੁਸੀਂ ਮੰਨ ਲਓ ਪਾਉਣੇ ਆ ਤਾਂ ਮੈਂ ਦਰਸ਼ਕਾਂ ਨੂੰ ਸੁਝਾਅ ਦੇਵਾਂਗਾ ਕਿ ਜੇ ਉਹ ਥੋੜਾ ਜਿਹਾ ਆਪਣੇ ਅੱਛਾ ਹਾਊਸ ਵੀ ਬਣਾਉਣਾ ਚਾਹੁੰਦੇ ਨੇ ਤੇ ਬਜਟ 'ਚ ਵੀ ਰੱਖਣਾ ਚਾਹੁੰਦੇ ਨੇ, ਜੀ ਦੋ ਚੀਜ਼ਾਂ ਦੇ ਉੱਤੇ ਫਰਸ਼ ਦੇ ਉੱਤੇ ਜ਼ਿਆਦਾ ਅਸੀਂ ਸਾਨੂੰ ਥੋੜਾ ਕਰਨਾ ਚਾਹੀਦਾ ਕਿ ਜਿਸ ਤਰ੍ਹਾਂ ਜੇ ਜਿਹੜੇ ਮੇਨ ਨੇ ਜਿਸ ਤਰ੍ਹਾਂ ਡਰਾਇੰਗ ਰੂਮ ਆ, ਤੁਹਾਡੀ ਲੋਬੀ ਆ, ਉਹਦੇ ਵਿੱਚ ਅੱਛਾ ਫਰਸ਼ ਯੂਜ਼ ਕਰ ਲਓ, ਥੋੜਾ ਵੱਡੇ ਸਾਈਜ਼ ਦਾ ਕਰ ਲਓ। ਠੀਕ ਹੈ। ਤੇ ਜੇ ਜਿਹੜੇ ਬੈਡਰੂਮ ਨੇ, ਹਾਂਜੀ ਜੀ ਜੀ, ਇੱਕ ਆਪਾਂ ਨਾ ਦਰਸ਼ਕ ਦਾ ਸਵਾਲ ਵੀ ਲਾਣਾ ਸ਼ਾਮਿਲ ਕਰਨਾ ਜੀ। ਜੀ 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 ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ। ਹੈਲੋ, ਦੇਖੋ ਮਕਾਨ ਦੀ ਫੋਟੋ ਵੀ ਨਾਲ ਨਾਲ ਦੇਖ ਰਹੇ ਹਾਂ, ਇਮਾਰਤ ਸਾਜ਼ੀ ਦੇ ਵਿੱਚ ਇੱਕ ਦਰਸ਼ਕ ਦੀ ਉਡੀਕ ਵੀ ਕਰ ਰਹੇ ਹਾਂ ਜੀ। ਹੈਲੋ, ਕੁਲਵੰਤ ਸਿੰਘ ਜੀ ਤਰਨ ਤਾਰਨ ਤੋਂ, ਹਾਂਜੀ ਆਪਣਾ ਸਵਾਲ ਰੱਖ ਸਕਦੇ ਹੋ ਜੀ, ਤੁਸੀਂ ਪੁੱਛੋ। ਹਾਂਜੀ ਸਰ ਜੀ, ਸਾਡਾ ਨਵਾਂ ਪੁਰਾਣਾ ਮਕਾਨ ਅਸੀਂ ਨਵਾਂ ਬਣਾਉਣਾ ਚਾਹੁੰਦੇ ਹਾਂ, ਉਹਦੇ ਸੰਬੰਧ ਸਾਨੂੰ ਜਾਣਕਾਰੀ ਦਿਓ। ਜੇ ਤੁਸੀਂ ਆਪਣਾ ਬਜਟ ਚ ਹਾਊਸ ਬਣਾਉਣਾ ਤਾਂ ਉਹਦੇ ਵਾਸਤੇ ਹੀ ਗੱਲਾਂ ਚੱਲ ਰਹੀਆਂ ਨੇ ਸਾਰੀਆਂ। ਜਿਸ ਤਰ੍ਹਾਂ ਮੈਂ ਦੱਸ ਰਿਹਾ ਸੀ ਕਿ ਤੁਸੀਂ ਮੰਨ ਲਓ ਬੈਡਰੂਮ ਦੇ ਵਿੱਚ ਫਰਸ਼ ਲਾਉਂਦੇ ਆਮ ਤੌਰ ਤੇ ਤੁਸੀਂ ਦੇਖਿਆ ਕਿ ਬੈਡਰੂਮ ਦੇ ਵਿੱਚ ਤੁਹਾਡਾ ਜਿਹੜਾ ਬਹੁਤ ਸਾਰਾ ਬੈਡਰੂਮ ਆ ਉਹਦੇ ਵਿੱਚ ਬੈਡਸ ਆ ਜਾਂਦੇ ਨੇ, ਬਾਕੀ ਕਵਰ ਹੋ ਜਾਂਦਾ, ਥੋੜਾ ਜਿਹਾ ਏਰੀਆ ਜਿਹੜਾ ਓਪਨ ਰਹਿੰਦਾ। ਇੱਕ ਬੈਡਰੂਮ ਦੇ ਵਿੱਚ ਬਹੁਤ ਮਹਿੰਗਾ ਫਰਸ਼ ਲਾਉਣ ਦੀ ਲੋੜ ਨਹੀਂ ਹੈ, ਕਿਉਂਕਿ ਉਹ ਜਿਹੜਾ ਫਰਸ਼ ਦਿਖਾਈ ਦਿੰਦਾ ਉਹ ਤਾਂ ਬਹੁਤ ਥੋੜਾ ਜਿਹਾ ਰਹਿੰਦਾ, ਬਾਕੀ ਤੁਹਾਡਾ ਬੈਡ ਦੇ ਨੀਚੇ ਉਹਦੇ ਵਿੱਚ ਟੇਬਲ ਆ, ਸੋਫਾ ਪਿਆ ਹੁੰਦਾ, ਕਿਤੇ ਕਬੋਰਡ ਹੁੰਦਾ, ਸਾਰਾ ਉਹਦੇ ਥੱਲੇ ਆ ਜਾਂਦਾ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਤੁਸੀਂ ਕਰ ਸਕਦੇ ਹੋ ਕਿ ਡਰਾਇੰਗ ਰੂਮ ਤੁਹਾਡਾ ਤੇ ਤੁਹਾਡੀ ਜਿਹੜੀ ਸਿਟਿੰਗ ਲੋਬੀ ਹੈ ਜਿਹੜੀ ਕਿ ਬਾਹਰੋਂ ਆਉਂਦੀ ਹੈ ਤੇ ਉਹ ਸਾਹਮਣੇ ਦਿਖਦੀ ਹੈ, ਉਹਦੇ ਵਿੱਚ ਥੋੜਾ ਜਿਹਾ ਅੱਛਾ ਫਰਸ਼ ਜਿਹੜਾ ਵੱਡੇ ਸਾਈਜ਼ ਦਾ ਥੋੜਾ ਜਿਹਾ ਮਹਿੰਗੇ ਕੁਆਲਿਟੀ ਲਗਾ ਸਕਦੇ ਹੋ। ਜਿਸ ਤਰ੍ਹਾਂ ਜਿਸ ਤਰ੍ਹਾਂ ਇਸ ਲੋਬੀ ਦਿਖਾਈ ਦੇ ਰਹੀ ਤੁਹਾਨੂੰ, ਇਸ ਲੋਬੀ ਦੇ ਵਿੱਚ ਤੁਸੀਂ ਅੱਛਾ ਫਰਸ਼ ਲਗਾ ਸਕਦੇ ਹੋ, ਔਰ ਬੈਡਰੂਮ ਦੇ ਵਿੱਚ ਥੋੜਾ ਜਿਹਾ ਤੁਸੀਂ ਸੇਵ ਕਰ ਸਕਦੇ ਹੋ, ਔਰ ਬਗੈਰ ਕਿਸੇ ਉਹਦੇ ਹਾਊਸ ਵੀ ਅੱਛਾ ਬਣ ਗਿਆ ਔਰ ਬਜਟ 'ਚ ਵੀ ਆ ਗਿਆ। ਇਸੇ ਤਰੀਕੇ ਨਾਲ ਇਹ ਦੂਸਰੀ ਗੱਲ, ਜੇ ਤੁਸੀਂ ਸਿੰਗਲ ਸਟੋਰੀ ਹਾਊਸ ਦੀ ਬਜਾਏ ਉਹਨੂੰ ਡਬਲ ਸਟੋਰੀ ਬਣਾਓ, ਉਹਨਾਂ ਏਰੀਆ ਜਿੰਨਾ ਥੱਲੇ ਦੀ ਬਜਾਏ ਸਾਰਾ ਜ਼ਿਆਦਾ ਥੱਲੇ ਕਵਰ ਕਰਨ ਦੀ ਡਬਲ ਸਟੋਰੀ ਕਰੋਗੇ ਤਾਂ ਤੁਹਾਡੀ ਕੋਸਟ ਕਾਫੀ ਵੱਧ ਜਾਏਗੀ। ਔਰ ਦੂਸਰਾ, ਜਦੋਂ ਤੁਸੀਂ ਗਰਾਊਂਡ ਫਲੋਰ ਔਰ ਡਬਲ ਸਟੋਰੀ ਹਾਊਸ ਬਣਾਉਂਦੇ ਹੋ, ਜਿਹੜੇ ਬਾਥਰੂਮਾਂ ਦੀ ਲੋਕੇਸ਼ਨ ਆ ਉਹ ਕੋਸ਼ਿਸ਼ ਕਰੋ ਕਿ ਜਿੱਥੇ ਗਰਾਊਂਡ ਫਲੋਰ 'ਚ ਨੀਚੇ ਬਾਥਰੂਮ ਆ ਉੱਥੇ ਹੀ ਉੱਪਰ ਰੱਖੋ, ਲੋਕੇਸ਼ਨ ਰੱਖੋ ਆਲਮੋਸਟ ਉੱਥੇ ਰੱਖਣ ਦੀ ਕੋਸ਼ਿਸ਼ ਕਰੋ। ਉਹਦਾ ਕਾਰਨ ਇਹ ਹੋਏਗਾ ਕਿ ਉਹਦੀਆਂ ਪਾਈਪਸ ਜਿਹੜੀਆਂ ਨੇ ਉਹੀ ਪਾਈਪਸ ਜਿਹੜੀਆਂ ਉੱਪਰੋਂ ਪਹਿਲੀ ਮੰਜ਼ਿਲ ਤੋਂ ਜਾਂ ਦੂਸਰੀ ਮੰਜ਼ਿਲ ਤੋਂ ਪਹਿਲੀ ਮੰਜ਼ਿਲ ਤੋਂ ਆ ਰਹੀਆਂ ਨੇ ਉਹੀ ਗਰਾਊਂਡ ਫਲੋਰ ਦੇ ਵਿੱਚ ਤੁਹਾਡੀਆਂ ਇਸਤੇਮਾਲ ਹੋ ਜਾਣਗੀਆਂ, ਔਰ ਉਸ ਤੋਂ ਬਾਅਦ ਜਿਹੜੇ ਬਾਹਰ ਦੇ ਤੁਹਾਡੇ ਚੈਂਬਰਸ ਬਣਨੇ ਨੇ, ਜਿਹੜੇ ਮੈਨ ਹੋਲ ਬਣਨੇ ਨੇ, ਉਹ ਸਾਰੇ ਜਿਹੜੇ ਨੇ ਤੁਹਾਡੀ ਉਹਦੀ ਕੋਸਟ ਦੀ ਸੇਵਿੰਗ ਹੋ ਜਾਏਗੀ। ਔਰ ਦੂਸਰਾ, ਤੁਹਾਡੀ ਛੱਤ ਦਾ ਖਰਚਾ ਜਿਹੜਾ ਹੈਗਾ, ਟਾਈਲ ਟੈਰਸਿੰਗ ਜਿਹੜੀ ਅਸੀਂ ਟਾਈਲ ਲਗਾਉਂਦੇ ਹਾਂ ਟੌਪ ਦੇ ਉੱਤੇ, ਉਹ ਵੀ ਜਿਹੜਾ ਹੈ ਉਹਦੀ ਵੀ ਸੇਵਿੰਗ ਹੋ ਜਾਏਗੀ। ਇਹ ਵੀ ਇੱਕ ਤਰੀਕਾ ਹੈ ਕਿ ਤੁਸੀਂ ਸਿੰਗਲ ਸਟੋਰੀ ਬਜਾਏ ਜਿਸ ਤਰ੍ਹਾਂ ਮਲਟੀ ਸਟੋਰੀ ਹਾਊਸ ਬਣਿਆ, ਡਬਲ ਸਟੋਰੀ ਹਾਊਸ ਬਣਾਓ ਤੇ ਉਹਦੇ 'ਚ ਵੀ ਤੁਹਾਡੀ ਸੇਵਿੰਗ ਜਿਹੜੀ ਹੈ ਉਹ ਹੋ ਸਕਦੀ ਹੈ। ਇਸੇ ਤਰੀਕੇ ਨਾਲ ਬਾਕੀ ਸਾਰੀਆਂ ਆਈਟਮਸ ਦੇ ਵਿੱਚ ਤੁਸੀਂ ਜੇ ਥੋੜੇ ਥੋੜੇ ਗੱਲਾਂ ਦਾ ਧਿਆਨ ਰੱਖੋਗੇ ਤੇ ਬਜਟ ਜਿਹੜਾ ਤੁਹਾਡਾ ਉਹ ਵਿਦਨ ਰਹੇਗਾ ਔਰ ਤੁਹਾਡੀ ਅੱਛੀ ਚੀਜ਼ ਬਣ ਸਕਦੀ ਹੈ। ਜੀ, ਔਰ ਕਈ ਵਾਰ ਨਾ ਅਸੀਂ ਬਜਟ ਤੋਂ ਰੱਖਦਿਆਂ ਹੋਇਆ ਅਸੀਂ ਪੁਰਾਣੀਆਂ ਜਿਹੜਾ ਮਟੀਰੀਅਲ ਹੈਗਾ ਉਹ ਲੈਣਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੰਦੇ ਹੈਗੇ, ਕੀ ਇਹ ਸਹੀ ਹੈ? ਜਿੱਦਾਂ ਆਪਾਂ ਪੁਰਾਣੀ ਇੱਟ ਲੈ ਲਈ, ਆਪਾਂ ਪੁਰਾਣੀਆਂ ਕੋਈ ਜਿਹੜੀਆਂ ਲੱਕੜ ਦੀਆਂ ਜਿਹੜੀਆਂ ਹੈਗੀਆਂ ਤਾਕੀਆਂ ਜਿਹੜੀਆਂ ਕਿਸੇ ਘਰ ਦੇ ਵਿੱਚੋਂ ਮਿਲਦੀਆਂ ਹੈਗੀਆਂ ਆਪਾਂ ਉਹ ਲੈਣੀਆਂ ਸ਼ੁਰੂ ਕਰ ਦਿੰਦੇ ਹਾਂ, ਕੀ ਇਹ ਸਹੀ ਹੈਗਾ? ਦੇਖੋ, ਜਿੱਥੋਂ ਤੱਕ ਪੁਰਾਣੀ ਇੱਟ ਦਾ ਸਵਾਲ ਆ, ਪੁਰਾਣੀ ਇੱਟ ਜੇ ਵੈਸੇ ਤਾਂ ਮੈਂ ਕਿਸੇ ਨੂੰ ਇਹ ਸੁਝਾਅ ਨਹੀਂ ਦੇਵਾਂਗਾ ਕਿ ਉਹ ਪੁਰਾਣੀ ਇੱਟ ਜਿਹੜੀ ਆ ਉਹਨੂੰ ਇਸਤੇਮਾਲ ਕਰਨ, ਕਿਉਂਕਿ ਉਹਦੀ ਸਟਰੈਂਥ ਜਿਹੜੀ ਹੈ ਏਜ ਦੇ ਨਾਲ ਉਮਰ ਦੇ ਨਾਲ ਉਹ ਕਾਫੀ ਜਿਹੜੀ ਉਹ ਘੱਟ ਜਾਂਦੀ ਹੈ। ਠੀਕ ਹੈ। ਇਸੇ ਤਰੀਕੇ ਨਾਲ ਜਿਸ ਤਰ੍ਹਾਂ ਅਸੀਂ ਲੱਕੜ ਦੀ ਗੱਲ ਕੀਤੀ, ਕਈ ਵਾਰੀ ਮੈਂ ਦੇਖਿਆ ਕਿ ਸਾਡੇ ਕੋਲ ਪੁਰਾਣੀਆਂ ਨਾ ਲੱਕੜ ਵਿੱਚ ਤੀਰੀਆਂ ਕਿਉਂਕਿ ਪੈਂਦੀਆਂ ਹੁੰਦੀਆਂ ਸੀਗੀਆਂ, ਅੱਜ ਕੱਲ੍ਹ ਉਹਦਾ ਰਿਵਾਜ਼ ਖਤਮ ਹੋ ਗਿਆ, ਉਹ ਲੋਕਾਂ ਨੇ ਪੁਰਾਣੀਆਂ ਲਾਈਆਂ ਹੁੰਦੀਆਂ ਨੇ, ਉਹ ਕਿਸੇ ਵੇਲੇ ਤੁਹਾਨੂੰ ਕੋਈ ਅੱਛੀ ਮਿਲਦੀ ਹੈ ਉਹਨੂੰ ਚੀਰ ਕੇ ਦੇਖ ਲਓ ਜੇ ਉਹਦੀ ਲੱਕੜ ਦੀ ਕੁਆਲਿਟੀ ਅੱਛੀ ਹੈ, ਕਿਉਂਕਿ ਪਹਿਲਾਂ ਅੱਛੀਆਂ ਲੱਕੜ ਅਵੇਲੇਬਲ ਹੁੰਦੀ ਸੀ, ਹੁਣ ਜਿਹੜੇ
ਲੱਕੜ ਦੇ ਵਿੱਚ ਉਨੀ ਸੀਜ਼ਨਿੰਗ ਅੱਛੀ ਨਹੀਂ ਹੋ ਰਹੀ ਤੇ ਉਹ ਤੁਸੀਂ ਜੇ ਇਸਤੇਮਾਲ ਕਰਨਾ ਕਰ ਸਕਦੇ ਹੋ ਜੇ ਤੁਹਾਡੇ ਪੈਸੇ ਬਚਦੇ ਨੇ ਜੀ ਉਹਨੂੰ ਤੁਸੀਂ ਉਹਦਾ ਸਟੈਪ ਲੈ ਸਕਦੇ ਹੋ। ਇਸ ਤਰੀਕੇ ਨਾਲ ਬਾਕੀ ਆਈਟਮਾਂ ਦਾ ਵੀ ਤੁਸੀਂ ਇਹ ਦੇਖਣਾ ਪਹਿਲਾਂ ਕਿ ਉਹ ਜਿਹੜੀ ਆਈਟਮ ਆ ਇਹ ਨਾ ਹੋਏ ਕਿ ਤੁਸੀਂ ਪੈਸੇ ਬਚਾ ਕੇ ਤੇ ਕੋਈ ਉਹ ਫਿਰ ਉਹਦੀ ਲਾਈਫ ਘੱਟ ਜਾਂ ਦੋ ਚਾਰ ਪੰਜ ਸਾਲਾਂ ਬਾਅਦ ਤੁਹਾਨੂੰ ਦੁਬਾਰਾ ਕਰਨਾ ਪਵੇ ਕੰਮ ਉਹਦਾ ਵੀ ਕੋਈ ਫਾਇਦਾ ਨਹੀਂ। ਰਿਸ਼ੀ ਜੀ ਇਹ ਤਾਂ ਸਾਰੀਆਂ ਗੱਲਾਂ ਬਾਤਾਂ ਹੋ ਗਈਆਂ ਵਿਉਤਬੰਦੀ ਦੀਆਂ ਹੈ ਨਾ ਜੀ, ਔਰ ਆਖਰ ਦੇ ਵਿੱਚ ਆਪਾਂ ਇਹੀ ਹੈ ਵੀ ਵਾਰ ਵਾਰ ਮੰਗਦਾ ਇਹ ਚਾਹ ਵੇ ਮਿਸਤਰੀ, ਕਦੀ ਤਾਂ ਪਲਸਤਰ ਲਾ ਵੇ ਮਿਸਤਰੀ, ਐਵੇਂ ਤੂੰ ਮਸਾਲਾ ਜਾਣਾ ਚਾੜੀ ਆ ਸ਼ਾਮ ਅਜੇ ਪੈਂਦੀ ਨਹੀਂ, ਤੂੰ 700 ਮੰਗਦਾ ਦਿਹਾੜੀ ਹੈ ਨਾ। ਸੋ ਕਿਤੇ ਨਾ ਕਿਤੇ ਕਾਰੀਗਰ ਦੀ ਚੋਣ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ, ਅਸੀਂ ਕਾਰੀਗਰ ਨੂੰ ਚੋਣਨਾ ਕਿੱਦਾਂ, ਆਪਣੇ ਕੋਲ 30 ਕੁ ਸੈਕਿੰਡ ਦਾ ਸਮਾਂ ਜੀ। ਹਾਂ ਬਹੁਤ ਅੱਛਾ ਸਵਾਲ ਆ ਜੀ। ਜਦੋਂ ਤੁਸੀਂ ਆਪਣੇ ਘਰ ਦੀ ਵਿਉਂਤਬੰਦੀ ਕਰਨੀ, ਇਹ ਵੀ ਬਹੁਤ ਜ਼ਰੂਰੀ ਹੈ ਕਿ ਜਿਹੜੇ ਕੰਟਰੈਕਟਰ ਨੂੰ, ਜਿਹੜੇ ਠੇਕੇਦਾਰ ਨੂੰ, ਮਿਸਤਰੀ ਨੂੰ ਤੁਸੀਂ ਇੰਗੇਜ ਕਰਨਾ, ਉਹਦੇ ਨਾਲ ਪਹਿਲਾਂ ਗੱਲਬਾਤ ਕਰੋ ਸਾਰੀ, ਕਿਉਂਕਿ ਲੇਬਰ ਜਿਹੜਾ ਸਾਡਾ ਲਗਭਗ 30-35% ਹਿੱਸਾ ਲੇਬਰ ਦਾ ਹੀ ਹੁੰਦਾ ਹੈ, ਉਸਦੇ ਵਿੱਚ ਵੀ ਤੁਸੀਂ ਕਰ ਸਕਦੇ ਹੋ। ਇਹਨਾਂ ਸਾਰੀ ਛੋਟੀਆਂ ਚੀਜ਼ਾਂ ਜੇ ਤੁਸੀਂ ਧਿਆਨ ਰੱਖੋ ਤੇ ਆਪਣੇ ਇੱਕ ਮਕਾਨ ਜਿਹੜਾ ਹੈ ਆਪਣੇ ਬਜਟ ਦੇ ਵਿੱਚ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮੁੱਲੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ, ਸ਼ੁਕਰੀਆ।